ਸਿਰ ਢੱਕ ਲੈਣਾ, ਮਾਸਕ ਪਾਉਣਾ, ਜਦੋਂ ਵੀ ਘਰੋਂ ਬਾਹਰ ਨਿਕਲੋ ਤਾਂ ਚੰਗੀ ਤਰ੍ਹਾਂ ਪੈਕ ਹੋ ਕੇ ਹੀ ਜਾਣਾ। ਠੰਡ ਸ਼ੁਰੂ ਹੁੰਦਿਆਂ ਹੀ ਤੁਹਾਨੂੰ ਵੀ ਕਦੇ ਨਾ ਕਦੇ ਅਜਿਹੀ ਸਲਾਹ ਜ਼ਰੂਰੀ ਮਿਲੀ ਹੋਏਗੀ। ਇਹ ਵੀ ਕਿਹਾ ਗਿਆ ਹੋਏਗਾ ਕਿ ਕੁਝ ਖਾਸ ਤਰ੍ਹਾਂ ਦਾ ਖਾਣਾ ਖਾਓ, ਅਦਰਕ ਵਾਲੀ ਚਾਹ ਪੀਓ, ਸੂਪ ਪੀਓ, ਪਰ ਆਖਿਰ ਇਸ ਠੰਡ ਤੋਂ ਕਿਵੇਂ ਬਚਿਆ ਜਾਏ? ਇਮਿਊਨਿਟੀ ਯਾਨੀ ਕਿ ਰੋਗਾਂ ਨਾਲ ਲੜਨ ਦੀ ਤਾਕਤ ਕਿਵੇਂ ਮਜ਼ਬੂਤ ਕੀਤੀ ਜਾਏ, ਅੱਜ ਇਹੀ ਜਾਣਾਂਗੇ। ਇਸ ਬਦਲਦੇ ਮੌਸਮ ਤੋਂ ਬਚਣ ਦੇ ਵਿੱਚ ਇੱਕ ਅਹਿਮ ਰੋਲ ਹੈ ਇਮਿਊਨਿਟੀ ਦਾ, ਤੇ ਤੁਹਾਡੀ ਇਮਿਊਨਿਟੀ ਮਜ਼ਬੂਤ ਰਹੇ ਇਸ ਦੇ ਵਿੱਚ ਰੋਲ ਹੈ ਕਈ ਹੋਰ ਚੀਜ਼ਾਂ ਦਾ। ਬਹੁਤ ਮਹੱਤਵਪੂਰਨ ਹੈ ਤੁਹਾਡੀ ਡਾਈਟ। ਸੰਤੁਲਿਤ ਭੋਜਨ ਇਹ ਸਰੀਰ ਨੂੰ ਇਨਫੈਕਸ਼ਨ ਅਤੇ ਹੋਰ ਬਿਮਾਰੀਆਂ ਨਾਲ ਲੜਨ ਲਈ ਤਿਆਰ ਕਰਦਾ ਹੈ ਅਤੇ ਪੋਸ਼ਕ ਤੱਤ ਸਾਰੇ ਸੈਲਜ਼ ਦੀ ਸਿਹਤ ਅਤੇ ਉਹਨਾਂ ਦੇ ਕੰਮ ਕਰਨ ਦੀ ਪ੍ਰਕਿਰਿਆ ਲਈ ਬਹੁਤ ਜ਼ਰੂਰੀ ਹੈ। ਸਰੀਰ ਲਈ ਪ੍ਰੋਟੀਨ, ਕਾਰਬੋਹਾਈਡਰੇਟਸ ਦੇ ਨਾਲ ਜ਼ਰੂਰੀ ਹਨ ਤਰਲ, ਜਿਨ੍ਹਾਂ ਨੂੰ ਕਹਿੰਦੇ ਨੇ ਫਲੂਇਡਸ। ਇਸ ਦੇ ਇਲਾਵਾ ਵਿਟਾਮਿਨ ਅਤੇ ਮਿਨਰਲਸ। ICMR ਮੁਤਾਬਿਕ ਵਿਟਾਮਿਨ ਅਤੇ ਮਿਨਰਲਸ ਇਨਫੈਕਸ਼ਨ ਨਾਲ ਲੜਨ ਲਈ ਮਦਦ ਕਰਦੇ ਨੇ। ਉਹ ਐਂਟੀਆਕਸੀਡੈਂਟਸ ਦੇ ਰੂਪ ਦੇ ਵਿੱਚ ਕੰਮ ਕਰਦੇ ਹਨ ਅਤੇ ਇਹ ਸਾਡੀ ਇਮਿਊਨਿਟੀ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਕਰਦੇ ਹਨ, ਕਿਉਂਕਿ ਜੇਕਰ ਇਮਿਊਨਿਟੀ ਠੀਕ ਹੈ ਤਾਂ ਤੁਸੀਂ ਵੀ ਠੀਕ। ਇਮਿਊਨਿਟੀ ਬਣਾਉਣ ਦੇ ਵਿੱਚ ਵੱਡਾ ਰੋਲ ਹੈ ਵਿਟਾਮਿਨ ਅਤੇ ਮਿਨਰਲਸ ਦਾ, ਅਤੇ ਜੇਕਰ ਤੁਸੀਂ ਬਿਮਾਰ ਵੀ ਹੋ ਗਏ ਤਾਂ ਇਸ ਨਾਲ ਲੜਨ ਦੇ ਵਿੱਚ ਇਹ ਤੁਹਾਡੀ ਮਦਦ ਕਰਦੇ ਹਨ। सेल्फ लिमिटिंग डिजीज में सिर्फ आपकी बॉडी की इम्यूनिटी ही जो है काम करती है। अगर इम्यूनिटी आपकी अच्छी है तो इनसे प्रॉब्लम कम होगी। दूसरा, अगर इम्यूनिटी कम है, जो भी इम्यूनिटी को बढ़ाने के लिए आप ले रहे हैं उससे जो है रिकवरी होने की जो है चांसेस जो है बेटर हो जाते हैं, कि जल्दी रिकवरी हो जाती है। विटामिन और मिनरल्स जो है मेटाबॉलिज्म में यूज होते हैं। विटामिन डिफिशियंसी से बीमारियां होती हैं, अदर देन जो पाचन क्रिया और इस सब पे प्रभाव पड़ता है। जिंजर हो गया, गार्लिक हो गया, हल्दी हो गया, जैसे ये सब भी जो है आपकी इम्यूनिटी बूस्ट करने में सहायक होते हैं। ਇਹ ਤਾਂ ਹੋਈ ਵਿਟਾਮਿਨਸ ਅਤੇ ਮਿਨਰਲਸ ਦੀ ਗੱਲ, ਪਰ ਹੁਣ ਘਰ ਦੇ ਉਹ ਨੁਸਖੇ ਵੀ ਸੁਣੇ ਹੋਣਗੇ ਕਿ ਅਦਰਕ ਵਾਲੀ ਚਾਹ ਪੀ ਲਵੋ, ਸੂਪ ਪੀ ਲਓ। ਡਾਕਟਰ ਸੰਜੇ ਦੱਸਦੇ ਹਨ ਕਿ ਜੋ ਘਰੇਲੂ ਨੁਸਖੇ ਹੁੰਦੇ ਹਨ, ਜਿਵੇਂ ਕਿ ਸੂਪ, ਕਾੜਾ, ਅਦਰਕ ਵਾਲੀ ਚਾਹ, ਇਹਨਾਂ ਦੇ ਵਿੱਚ ਐਂਟੀਆਕਸੀਡੈਂਟ ਹੁੰਦੇ ਹਨ ਤੇ ਇੱਕ ਹੱਦ ਤੱਕ ਇਹ ਇਮਿਊਨਿਟੀ ਦੇ ਵਿੱਚ ਰੋਲ ਨਿਭਾਉਂਦੇ ਹਨ ਤੇ ਇਹਨਾਂ ਦੇ ਪ੍ਰਭਾਵਾਂ ਬਾਰੇ ਰਿਸਰਚ ਵੀ ਹੋ ਰਹੀ ਹੈ। ਬਿਮਾਰ ਹੋਣ ਤੇ ਸੂਪ ਕਿਉਂ ਪੀਤਾ ਜਾਂਦਾ ਹੈ? ਇੱਕ ਤਾਂ ਇਹ ਹਲਕਾ ਹੁੰਦਾ ਹੈ, ਪਚਾਉਣ ਦੇ ਵਿੱਚ ਆਸਾਨੀ ਹੁੰਦੀ ਹੈ, ਇਸ ਦੇ ਵਿੱਚ ਤਰਲ ਹੁੰਦੇ ਨੇ, ਇਲੈਕਟ੍ਰੋਲਾਈਟਸ ਹੁੰਦੇ ਹਨ ਜੋ ਡੀਹਾਈਡਰੇਸ਼ਨ ਤੋਂ ਬਚਾਉਂਦੇ ਹਨ, ਤੇ ਸੂਪ ਦੇ ਵਿੱਚ ਜੋ ਸਬਜ਼ੀਆਂ ਹੁੰਦੀਆਂ ਹਨ, ਹਰਬਸ ਹੁੰਦੇ ਹਨ, ਉਹਨਾਂ ਦੇ ਵਿੱਚ ਹੁੰਦੇ ਹਨ ਵਿਟਾਮਿਨ। ਪ੍ਰੋਟੀਨ ਅਤੇ ਜ਼ਿੰਕ ਤੋਂ ਮਿਲਦੇ ਹਨ ਐਂਟੀਆਕਸੀਡੈਂਟ, ਜੋ ਤੁਹਾਡੇ ਇਮਿਊਨ ਸਿਸਟਮ ਦੇ ਵਿੱਚ ਅਹਿਮ ਹੁੰਦੇ ਹਨ। इम्यूनिटी से जो हेल्थ अपने आप को रीइंस्टेट करती है वो तो इंटरनल इम्यूनिटी और हीलिंग से ही करती है। विटामिन सी जो है वो हमारी हीलिंग में डेफिनेटली एक्स्ट्रा हेल्प करता है खांसी जुकाम में। जो जिंक है वो हमारे कोई भी जख्म है, कोई भी घाव है, उसकी हीलिंग में हमें खास तौर पे हेल्प करते हैं। Vitamins and minerals which are in abundance in our daily food, they can be of immense help. They are not going to cure anything, मगर फिर शरीर को दोबारा से पूरे अपने सेहत में लाने के लिए हमें इंटरनल सिस्टम में हीलिंग पावर होनी बहुत जरूरी है। ਤਾਂ ਡਾਕਟਰਾਂ ਦੇ ਮੁਤਾਬਿਕ ਆਪਣੇ ਭੋਜਨ ਦੇ ਵਿੱਚ ਇਹ ਜ਼ਰੂਰ ਦੇਖ ਲਵੋ ਕਿ ਵਿਟਾਮਿਨ ਅਤੇ ਮਿਨਰਲਸ ਹੋਣ ਤਾਂ ਜੋ ਤੁਸੀਂ ਠੰਡ ਦੇ ਨਾਲ ਲੜ ਸਕੋ। ICMR ਦੇ ਮੁਤਾਬਿਕ ਇਹਤਿਆਤਨ ਕੁਝ ਗੱਲਾਂ ਦਾ ਧਿਆਨ ਰੱਖੋ। ਢੁਕਵੀਂ ਮਾਤਰਾ ਦੇ ਵਿੱਚ ਪਾਣੀ ਪੀਓ, ਹੱਥ ਧੋਂਦੇ ਰਹੋ, ਚੰਗੀ ਤਰ੍ਹਾਂ ਪੱਕਿਆ ਹੋਇਆ ਖਾਣਾ ਖਾਓ, ਬਹੁਤ ਜ਼ਿਆਦਾ ਫੈਟ, ਲੂਣ ਅਤੇ ਖੰਡ ਤੋਂ ਬਚੋ, ਪ੍ਰੋਸੈਸਡ ਫੂਡ ਦਾ ਇਸਤੇਮਾਲ ਘੱਟ ਕਰੋ ਕਿਉਂਕਿ ਉਹਨਾਂ ਦੇ ਵਿੱਚ ਪੋਸ਼ਕ ਤੱਤ ਘੱਟ ਹੁੰਦੇ ਹਨ। ਭਾਰ ਤੇ ਵੀ ਧਿਆਨ ਰੱਖਣਾ ਚਾਹੀਦਾ ਹੈ ਕਿਉਂਕਿ ਘੱਟ ਜਾਂ ਫਿਰ ਵੱਧ ਭਾਰ ਕਰਕੇ ਵੀ ਇਮਿਊਨਿਟੀ ਪ੍ਰਭਾਵਿਤ ਹੁੰਦੀ ਹੈ, ਇਨਫਲੇਮੇਸ਼ਨ ਵੱਧ ਸਕਦੀ ਹੈ। ਤਾਂ ਡਾਕਟਰਾਂ ਮੁਤਾਬਿਕ ਸੰਤੁਲਿਤ ਭੋਜਨ ਖਾਓ। ਠੰਡ ਤੋਂ ਬਚਣ ਲਈ ਇਹ ਯਕੀਨੀ ਬਣਾਓ ਕਿ ਤੁਹਾਡੇ ਖਾਣੇ ਦੇ ਵਿੱਚ ਵਿਟਾਮਿਨ ਅਤੇ ਮਿਨਰਲਸ ਜ਼ਰੂਰ ਹੋਣ।